ਚੋਰਾਂ ਦਾ ਕੰਮ ਹੈਗਾ ਚੋਰੀ ਕਰਨਾ, ਸਾਡਾ ਕੰਮ ਗਾਉਣਾ। ਪਰ ਇੱਕ ਚੋਰਾਂ ਨੂੰ ਬੇਨਤੀ ਆ ਬਈ, ਜਦੋਂ ਤੁਸੀਂ ਚੋਰੀ ਕਰਨ ਚਲੀ ਗਏ ਕਿਸੇ ਦੇ ਘਰ, ਉਹਦੀ ਦੇ ਸ਼ੂ ਤਾਂ ਬਾਹਰ ਲਾ ਲਓ, ਗੰਦ ਕੱਲ੍ਹ ਪਾਉਣੇ ਕਿਸੇ ਦੇ ਘਰ, ਅਤੇ ਘਰ ਵਾਲੀ ਤੋਂ ਗਾਲਾਂ ਮੈਨੂੰ ਪੈਣੀਆਂ ਮੁੜ ਕੇ, ਯਾਨੀ ਕਿ ਹੋਰਾਂ ਨੂੰ ਪੈਂਦੀਆਂ ਹੋਣੀਆਂ। ਚੋਰੀ ਜ਼ਰੂਰ ਕਰੋ ਪਰ ਸ਼ੂ ਸ਼ਾ ਬਾਹਰ ਲਾ ਕੇ ਜਾਓ। ਮੈਂ ਸੀਗਾ ਗਿਆ ਬਾਹਰ, ਜਿੱਦਣ ਮੈਂ ਘਰ ਹੋਇਆ ਉਦਣ ਨਾ ਆਇਓ, ਕਿਉਂਕਿ ਤੁਹਾਡੀ ਮੈਂ ਭੈਣ ਚੋਦਣੀ ਆ ਪਤਾ। ਜਿਹੜਾ ਮੇਰੇ ਘਰ ਚੋਰੀ ਕਰਕੇ ਗਿਆ ਉਹਨੂੰ ਫੜਾਓ, ਉਹਨੂੰ 5000 ਪਾਉਂਡ ਦਊ ਮੈਂ ਕੈਸ਼। ਅਤੇ ਤੁਹਾਨੂੰ ਕੋਈ ਲੱਗਦਾ ਜੇ ਕਿਸੇ ਨੇ ਮੇਰੇ ਘਰ ਚੋਰੀ ਕੀਤੀ ਆ, ਤੁਸੀਂ ਜਾਣਦੇ ਉਹਨੂੰ, 5000 ਪਾਉਂਡ ਦਊ। 5000 ਦਾ ਸਮਾਨ ਤਾਂ ਨਹੀਂ ਲੈ ਗਿਆ ਮੇਰਾ ਉਹ, ਮੇਰੇ ਕੀਮਤੀ ਚੀਜ਼ਾਂ ਸੀ ਕਿਉਂਕਿ ਉਹਨਾਂ ਦੀ ਕੋਈ ਵੈਲਿਊ ਨਹੀਂ ਸੀ। ਕੁਛ ਮੇਰੀਆਂ ਮਾਂ ਦੀਆਂ ਨਿਸ਼ਾਨੀਆਂ, ਕੁਛ ਮੇਰੇ ਬੱਚੇ ਦੀਆਂ ਨਿਸ਼ਾਨੀਆਂ ਉਹ ਲੈ ਗਿਆ ਚੱਕ ਕੇ। ਅਤੇ ਜੇ ਕੋਈ ਉਸ ਚੋਰ ਨੂੰ ਫੜਾਓ, 5000 ਪਾਉਂਡ ਮੈਂ ਕੈਸ਼ ਦਊਂਗਾ, ਅਤੇ ਜੇ ਉਹ ਨਿਸ਼ਾਨੀਆਂ ਮੈਨੂੰ ਵਾਪਸ ਮਿਲ ਜਾਣ ਤਾਂ ਕਿਆ ਬਾਤ ਆ। ਚੋਰਾਂ ਦਾ ਕੰਮ ਹੈਗਾ ਚੋਰੀ ਕਰਨਾ, ਸਾਡਾ ਕੰਮ ਗਾਉਣਾ। ਪਰ ਇੱਕ ਚੋਰਾਂ ਨੂੰ ਬੇਨਤੀ ਆ ਬਈ, ਜਦੋਂ ਤੁਸੀਂ ਚੋਰੀ ਕਰਨ ਚਲੀ ਗਏ ਕਿਸੇ ਦੇ ਘਰ, ਉਹਦੀ ਦੇ ਸ਼ੂ ਤਾਂ ਬਾਹਰ ਲਾ ਲਓ, ਗੰਦ ਕੱਲ੍ਹ ਹੀ ਪਾਉਣੇ ਕਿਸੇ ਦੇ ਘਰ, ਅਤੇ ਘਰ ਵਾਲੀ ਤੋਂ ਗਾਲਾਂ ਮੈਨੂੰ ਪੈਣੀਆਂ ਮੁੜ ਕੇ, ਯਾਨੀ ਕਿ ਹੋਰਾਂ ਨੂੰ ਪੈਂਦੀਆਂ ਹੋਣੀਆਂ। ਚੋਰੀ ਜ਼ਰੂਰ ਕਰੋ ਪਰ ਸ਼ੂ ਸ਼ਾ ਬਾਹਰ ਲਾ ਕੇ ਜਾਓ। ਮੈਂ ਸੀਗਾ ਗਿਆ ਬਾਹਰ, ਜਿੱਦਣ ਮੈਂ ਘਰ ਹੋਇਆ ਉਦਣ ਨਾ ਆਇਓ, ਕਿਉਂਕਿ ਤੁਹਾਡੀ ਮੈਂ ਭੈਣ ਚੋਦਣੀ ਆ ਪਤਾ। ਜਿਹੜਾ ਮੇਰੇ ਘਰ ਚੋਰੀ ਕਰਕੇ ਗਿਆ ਉਹਨੂੰ ਫੜਾਓ, ਉਹਨੂੰ 5000 ਪਾਉਂਡ ਦਊ ਮੈਂ ਕੈਸ਼। ਅਤੇ ਤੁਹਾਨੂੰ ਕੋਈ ਲੱਗਦਾ ਜੇ ਕਿਸੇ ਨੇ ਮੇਰੇ ਘਰ ਚੋਰੀ ਕੀਤੀ ਆ, ਤੁਸੀਂ ਜਾਣਦੇ ਉਹਨੂੰ, 5000 ਪਾਉਂਡ ਦਊ। 5000 ਦਾ ਸਮਾਨ ਤਾਂ ਨਹੀਂ ਲੈ ਗਿਆ ਮੇਰਾ ਉਹ, ਮੇਰੇ ਕੀਮਤੀ ਚੀਜ਼ਾਂ ਸੀ ਕਿਉਂਕਿ ਉਹਨਾਂ ਦੀ ਕੋਈ ਵੈਲਿਊ ਨਹੀਂ ਸੀ। ਕੁਛ ਮੇਰੀਆਂ ਮਾਂ ਦੀਆਂ ਨਿਸ਼ਾਨੀਆਂ, ਕੁਛ ਮੇਰੇ ਬੱਚੇ ਦੀਆਂ ਨਿਸ਼ਾਨੀਆਂ ਉਹ ਲੈ ਗਿਆ ਚੱਕ ਕੇ। ਅਤੇ ਜੇ ਕੋਈ ਉਸ ਚੋਰ ਨੂੰ ਫੜਾਓ, 5000 ਪਾਉਂਡ ਮੈਂ ਕੈਸ਼ ਦਊਂਗਾ, ਅਤੇ ਜੇ ਉਹ ਨਿਸ਼ਾਨੀਆਂ ਮੈਨੂੰ ਵਾਪਸ ਮਿਲ ਜਾਣ ਤਾਂ ਕਿਆ ਬਾਤ ਆ।